चल कसो ले नट फुल टाइट हो गया जी मेरी पाल जी जितना करना इन्होंने खुद कसम दे आप रहा करिए याद एक्शन आप पहले साइड में कहीं साइड में कहीं हवा तो खोल ना हवा खोल के आ यार सतारा बढ़ दे पहले कैसी है पेंटर की कर रहे हैं चिकन मारना पेंटर तो डेंटर ਨੂੰ ਦੇ ਚਿਕਨ ਮਾਰ ਤੇਰਾ ਕੰਮ ਆ ਹੈ पेंटर ਹਾਂਜੀ ਤੂੰ ਡੈਂਟਰ ਨੂੰ ਦੇ ਕੇ ਤੇਰਾ ਕੰਮ ਆ ਰਲ ਮਿਲ ਕੇ ਕੰਮ ਕਰਨਾ ਚਲੋ ਚਲੋ ਚਾਚੇ ਨਾਲ ਵੀ ਤੈਨੂੰ ਕੋਈ ਖਾਸ ਹੀ ਮੁਹੱਬਤ ਆ ਯਾਰ ਰੋਲਾ ਵੀ ਇਹਦੀ ਖੁਆਇਸ਼ ਤੇ ਚੱਲਦੇ ਆ ਨਾ ਅਸੀਂ ਮੈਨੂੰ ਕਹਿੰਦਾ ਚਾਚਾ ਜੀ ਆ ਨਹੀਂ ਲਾਉਣੇ ਮੈਂ ਕਿਹਾ ਠੀਕ ਹੈ ਜਿਹੜਾ ਤੂੰ ਲਾਉਣੇ ਲਾ ਵਾਲੇਕੁਮ ਸਲਾਮ ਜੀ फोटो बनवा भी कर बनवा रहे हैं फोटो कितने का बदलेगा मैं कर डाला ये माशाल्लाह चाचा जी की गाड़ी में कूलेंट डालेंगे और आपको दिखाएंगे ਉਹ ਚਾਚਾ 30 ਦਿਨ ਜਵਾਬ ਦੇ ਜਾਂਦੀ ਹੈ ਚਾਚਾ ਜੀ ਐਵਰੇਜ ਕੀ ਦਿੰਦੀ ਆ ਐਵਰੇਜ 17.3 ਜੀ ਇੰਜਨ ਉਸਤਾਦ ਜ਼ਾਹਿਦ ਸਾਹਿਬ ਨੇ ਕੀਤਾ ਉਸ ਤੋਂ ਬਾਅਦ ਹੀ 17.3 ਦੀ ਐਵਰੇਜ ਆ ਰਹੀ ਹੈ ਚਲੋ ਜੀ ਚਲੋ ਮਾਸ਼ਾਅੱਲਾ ਬਚਾ ਫਿਰ ਤਾਂ ਪਾਰਟੀ ਬਣ ਗਈ ਹੁਣ बिल्कुल ये हम फॉक्स कंपनी का कूलेंट इसमें डालेंगे और इसमें टोटल कंपनी का 5 पीस डालते हैं और ये 17 कुछ ये एवरेज देती है। ये चाचा जी बहुत खुश हैं और माशाल्लाह ये हमारा पूरा सिस्टम चंगी चीज़ दे देते चंगी चीज़ तो जल्दी हो गया रास्ते के लिए तो सस्पेंशन बनाई है इस गाड़ी की जोड़ी नहीं एक ही होना और अभी पेंटर 300 रुपये दे देते शायद लगा लेगा। अभी ये कूलेंट भी डाल ये पूरी टीम लगी पड़ी है कूलेंट डालने के लिए।
तो खोबे खिताब कर रहे हैं ਦੋਵਾਂ ਦਾ 300 ਦੇ ਦੇ ਦੋਵਾਂ ਦਾ 300 ਵਾਲੇ ਦੋਵਾਂ ਦਾ 300 ਯਾਰ ਇਹ ਜਾਂਦੇ ਨੇ ਦੋਵਾਂ ਦਾ 300 ਦੇ ਕੁਝ ਕਰਦੇ ਸਹੀ ਵਾਲੀ ਰਬੜ ਪਾਉਣੀ ਵਾਲਾ ਉਸ ਘਰ ਜਾਂਦੇ ਫਿਰ ਖਰਾਬ ਨਹੀਂ ਇਹ ਬਾਰੇ ਪਾਣੀ ਹੋਆ ਕਿ ਜਿਹੜੀ ਘਰ ਜਾਂਦੇ ਖਰਾਬ ਹੋਏ ਪੈਸੇ ਬਦਲਾਣੀਆਂ ਜੀ ਨੂੰ ਬਾਦਸ਼ਾਹ ਦੱਸ ਰਹੇ ਆ ਚੱਲ ਆਟਾ ਠੰਡ ਤਾਂ ਹੋਣਾ ਹੀ ਹੋਗਾ ਹੀ ਮਾਈਨਸ ਤੇ ਜਾਣਾ ਸਰਦੀ ਤਾਂ ਹੋ ਰਹੀ ਹੋਣੀ ਸਰਦੀ ਤਾਂ ਹੋ ਰਹੀ ਲੱਗੀ ਹੁੰਦੀ ਹੈ ਤਾਂ ਮਾਈਨਸ ਤੇ ਜਾਣਾ ਮਾਈਨਸ ਤੇ 25 26 ਦਾ ਅੱਛਾ ਕਿਤੇ ਬਣਾਉਣਾ ਮੈਂ ਲੱਗ ਪਵੇ ਇੱਥੇ ਮਾਈਨਸ ਤੇ ਲਾ ਜਾਏਗਾ ਨਾ ਤਾਂ ਬਰਫ ਹੀ ਹੋਣੀ ਹੈ ਉੱਤਰ ਬਰਫ ਪੈ ਰਹੀ ਹੈ ਨਾ ਬਹੁਤ ਜ਼ਿਆਦਾ ਨਹੀਂ ਇੱਥੇ ਨਾ ਕਿਤੇ ਬਰਫ ਤੁਸੀਂ ਬੇਟੇ ਸ਼ਹਿਰ 'ਚ ਤਾਂ ਹਵਾ ਵੀ ਘੱਟ ਲੱਗਦੀ ਹਾਂ ਸਾਨੂੰ ਤਾਂ ਅਸੀਂ ਤਾਂ ਰਾਤੀ 10 ਵਜੇ ਉੱਠੀ ਦਾ ਸੁੱਤਿਆ ਪਿਆ ਹੋਇਆ ਅਸੀਂ ਉੱਠਾਂਗਾ 2 ਵਜੇ ਹਾਂਜੀ ਸਲਾਮ ਆ ਰਹੇ ਨੂੰ ਸਟਾਰਟਿੰਗ ਨਿਊਟਰਲ ਕਰ ਲਓ ਨਿਊਟਰਲ पूरा